ਹੋਣਗੀਆਂ ਖੁੱਲੀਆਂ ਹੋਈਆਂ ਲਾਈਨਾਂ ਦੇ ਦਰਮਿਆਨ ਜਦੋਂ ਤੁਹਾਡਾ ਜੀ ਕਰੇ, ਜੇ ਤੁਹਾਡੇ ਕੋਲ ਕੋਈ ਐਸੀ ਗੱਲ ਹੈ ਜਿਹੜੀ ਕਿ ਤੁਸੀਂ ਲਾਈਵ ਟਾਕ ਸ਼ੋਅ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੋ, ਆਖਣਾ ਚਾਹੁੰਦੇ ਹੋ, ਤਾਂ ਡਾਇਲ ਕਰਦੇ ਹੋ 604-204-0600 604-204-0600 ਦੇ ਉੱਤੇ ਤੇ ਪ੍ਰੋਗਰਾਮ ਦੀ ਲਾਈਵ ਡਿਸਕਸ਼ਨ ਦਾ ਤੁਸੀਂ ਹਿੱਸਾ ਬਣ ਜਾਂਦੇ ਹੋ। ਪਹਿਲੇ ਹਿੱਸੇ ਦੇ ਵਿੱਚ ਅਸੀਂ ਕੁਝ ਇੱਕ ਕਰੰਟ ਜਿਹੜੇ ਇਵੈਂਟਸ ਨੇ ਉਹਦੇ ਤੇ ਗੱਲਬਾਤ ਕਰਦੇ ਹਾਂ। ਮਹਿਮਾਨ ਸ਼ਾਮਲ ਹੋਣ ਵਾਲੇ ਨੇ, ਤੁਹਾਡੇ ਵਿਚਾਰ ਵੀ ਲਏ ਜਾਣਗੇ, ਲੇਕਿਨ ਅਗਲੇ ਹਿੱਸੇ ਦੇ ਵਿੱਚ ਜਾ ਕੇ ਥੋੜ੍ਹਾ ਜਿਹਾ ਸ਼ੁੱਕਰਵਾਰ ਦੇ ਰੰਗ ਵਿੱਚ ਰੰਗਿਆ ਹੋਇਆ ਪ੍ਰੋਗਰਾਮ ਹੋਏਗਾ। ਤੇ ਨੰਬਰ ਮੈਂ ਇੱਕ ਵਾਰ ਫਿਰ ਦੱਸ ਦਿਆਂ, ਭਾਵੇਂ ਤਾਂ ਉਹ ਟਾਕ ਸ਼ੋਅ 'ਚ ਹਿੱਸਾ ਲੈਣ ਲਈ ਹੈ ਤੇ ਭਾਵੇਂ ਐਡਵਰਟਾਈਜ਼ਮੈਂਟ ਦੀ ਖਾਤਰ ਹੈ। 604-204-0600 604-204-0600 ਤੇ ਤੁਸੀਂ ਫੋਨ ਕਰ ਸਕਦੇ ਹੋ। ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ ਅਸੀਂ ਬੁਲਿੰਗ ਸੰਬੰਧੀ ਗੱਲਬਾਤ ਕਰਾਂਗੇ। ਬੁਲਿੰਗ ਤੋਂ ਤੁਹਾਡਾ ਕੀ ਪ੍ਰਭਾਵ ਹੈ, ਕੀ ਤੁਸੀਂ ਇਹਦਾ ਮਾਇਨਾ ਸਮਝਦੇ ਹੋ? ਕੀ ਤੁਸੀਂ ਕਦੇ ਬੁਲੀ ਹੋਏ ਹੋ? ਕੀ ਤੁਸੀਂ ਕਦੇ ਕਿਸੇ ਨੂੰ ਬੁਲੀ ਕੀਤਾ ਜਿਹਦੇ ਬਾਰੇ ਤੁਹਾਨੂੰ ਹੁਣ ਪਛਤਾਵਾ ਹੋਵੇ? ਬੁਲਿੰਗ ਦੇ ਕਈ ਨਾਂ ਨੇ, ਲੇਕਿਨ ਕੈਨੇਡੀਅਨ ਮਾਸ਼ਰੇ ਦੇ ਵਿੱਚ, ਇਸ ਸਮਾਜ ਦੇ ਵਿੱਚ, ਖਾਸ ਕਰਕੇ ਸਕੂਲਾਂ ਦੇ ਵਿੱਚ ਬੁਲਿੰਗ ਨੂੰ ਬਹੁਤ ਗੰਭੀਰਤਾ ਦੇ ਨਾਲ ਲਿਆ ਜਾਂਦਾ ਹੈ। ਪਰ ਫਿਰ ਵੀ ਟਾਵਾਂ ਵਿਰਲਾ ਕੋਈ ਨਾ ਕੋਈ ਐਸਾ ਇੰਸੀਡੈਂਟ ਹੁੰਦਾ ਰਹਿੰਦਾ ਹੈ ਕਿ ਬੁਲਿੰਗ ਹੁੰਦੀ ਹੈ ਔਰ ਜਿਹੜੇ ਅਗਰੈਸਰ ਨੇ, ਬੁਲੀ ਕਰਨ ਵਾਲੇ, ਉਹ ਵੀ ਇਸ ਮੈਂ ਸਮਝਾਂਗਾ ਕਿ ਅਜੇ ਖਤਮ ਨਹੀਂ ਹੋਇਆ ਸਾਰਾ ਸਿਲਸਿਲਾ ਇਹ। ਅਜੇ ਭਾਵੇਂ ਕਿ ਬਹੁਤ ਸਾਰੀਆਂ ਪ੍ਰੀਕਾਸ਼ਨਸ, ਬਹੁਤ ਸਾਰੇ ਪਰਹੇਜ਼ ਵਾਲੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਸਕੂਲਾਂ ਦੇ ਵਿੱਚ ਲਾਗੂ ਨੇ। ਮੇਰੇ ਨਾਲ ਸ਼ਾਮਲ ਹੋਣਗੇ ਪਬਲਿਕ ਸਕੂਲ ਬੋਰਡ ਐਜੂਕੇਸ਼ਨ, ਸਕੂਲ ਆਫ ਐਜੂਕੇਸ਼ਨ ਤੋਂ, ਆਪਣਾ ਮਿਸ਼ਨ ਤੋਂ ਜਿਹੜੇ ਚੇਅਰਪਰਸਨ ਨੇ ਟ੍ਰੇਸੀ ਲੋਫਲਰ ਜੀ, ਜਿਹੜੇ ਕਿ ਸਕੂਲ ਟਰਸਟੀ ਵੀ ਨੇ। ਉਹਨਾਂ ਨਾਲ ਆਪਾਂ ਮਿਸ਼ਨ ਦੇ ਸਕੂਲ ਵਿੱਚ ਵਾਪਰੀ ਘਟਨਾ ਬਾਰੇ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ, ਜਿਹਦੇ ਵਿੱਚ ਇੱਕ ਬੱਚੀ ਨੂੰ 2 ਹੋਰਾਂ ਸਾਥਣ ਕੁੜੀਆਂ ਨੇ ਬੁਰੀ ਤਰ੍ਹਾਂ ਕੁੱਟਿਆ ਔਰ ਜ਼ਖਮੀ ਕੀਤਾ। ਵਧੀਆ ਹੋਇਆ, ਪ੍ਰਮਾਤਮਾ ਦੀ ਬਖਸ਼ਿਸ਼ ਹੈ ਕਿ ਉਹ ਲੜਕੀ ਬਚ ਰਹੀ। ਸੱਟਾਂ ਫੇਟਾਂ ਲਾਜ਼ਮੀ ਲੱਗੀਆਂ ਸਨ, ਹਸਪੀਟਲ 'ਚ ਲੈ ਕੇ ਗਏ ਸਨ ਉਹਨੂੰ। ਹੁਣ ਇਸ ਘਟਨਾ ਬਾਰੇ ਖਾਸੀ ਚਰਚਾ ਹੋ ਰਹੀ ਹੈ ਮਿਸ਼ਨ ਭਾਈਚਾਰੇ ਦੇ ਵਿੱਚ। ਬਹੁਤ ਸਾਰਾ ਐਂਗਰ ਹੈ, ਬਹੁਤ ਸਾਰੀ ਐਂਗਜ਼ਾਇਟੀ ਹੈ, ਲੋਕਾਂ ਦੇ ਮਨਾਂ 'ਚ ਗੁੱਸਾ ਹੈਗਾ ਕਿ ਇਹ ਕਿਉਂ ਹੋਇਆ। ਇਹਦੀ ਖਾਤਰ ਸਕੂਲ ਬੋਰਡ ਜਿਹੜਾ ਜਾਂ ਸੰਬੰਧਿਤ ਜਿਹੜਾ ਮਹਿਕਮਾ ਹੈਗਾ ਉਹ ਜਵਾਬ ਦੇਵੇ। ਸੋ ਆਓ ਫਿਰ ਆਪਾਂ ਜੀ ਆਇਆਂ ਕਹਿੰਦੇ ਹਾਂ ਟ੍ਰੇਸੀ ਲੋਫਲਰ ਹੋਣਾ ਨੂੰ। ਸਕੂਲ ਟਰਸਟੀ ਨੇ ਉਹ, ਔਰ ਚੇਅਰ ਨੇ ਪਬਲਿਕ ਸਕੂਲ ਬੋਰਡ ਆਫ ਐਜੂਕੇਸ਼ਨ ਦੇ, ਮਿਸ਼ਨ ਦੇ ਉਸ ਡਿਸਟ੍ਰਿਕਟ ਦੇ। ਟ੍ਰੇਸੀ, ਸਤਿ ਸ਼੍ਰੀ ਅਕਾਲ, ਵੈਲਕਮ ਟੂ ਦ ਸ਼ੋ। Thank you for having me. So Tracy, kindly let us know about this particular incident. You must have analyzed it from different angles now. What was it exactly? Was it just a normal incident or something more than that that people are so angry about? Well, at this point, it is actually still under investigation, so we're not clear as to the cause, but it's still being investigated. But I can certainly understand why everyone is so upset. We have reason to speculate that it was a hate crime, but it's still being investigated. But is there any indication that the violence is on the rise in the school specifically? Well, what we have noticed is that since the onset of COVID, we have noticed that tensions tend to be running a little bit higher outside on, in the playground and on school grounds. So we have just noticed a little bit more of that. Mm-hmm. Mm-hmm. So I think you're on record that the normal protocol is being followed. And what are the normal things normally when somebody gets bullied and somebody comes to, a guy or a girl comes to the parents that probably somebody is bullying me continuously. So what are the different solutions possible in the school campus? Well, we have certain protocols, administrative procedures that are followed. Generally speaking, we direct parents and students to a teacher if that's appropriate, or a principal. From there, they can address the superintendent, and of course, they can always email any member of the Board of Education. So if it happens time and again, in a particular area or particular school, so how would you diagnose that? Let's not talk about this particular incident, but in general terms,
looking at this incident and looking at the people's anxiety and anger, if it happens in a particular institution, then what does that tell? Well, what it tells us is that we have more work to do. We have really tried to create a school district that is safe and inclusive for everyone, and unfortunately, this incident has highlighted that there is a disconnect, and we have a lot more work to do. So we are committed to learning from this and really committing to doing this work, because all students deserve to feel safe at school. Tracy, apart from your official position and apart from being a school trustee, very responsible position, I know that you don't want to say anything that's not expected from you or your position, but you were a student once. I guess, when do you know that this person is a bully and I'm being bullied? There must be some gray area, I guess, when interaction happens between two students. It's a normal thing, and a little bit, indifferences are there, but when should a parent, it's a cause of concern for the family that this is bullying? Yes, you're right. It is. It can be a fine line between, being mean and bullying. And there are some resources that can help. There is the BC government, the Ministry of Education, has an ERASE program, and it has a lot of support for parents and students, and I believe it also has an anonymous reporting line as well, so that students, if they feel that they are being bullied or harassed, can report it, but do it anonymously. So that's the ERASE website. So in the end, let's conclude this, that what would you like to tell to the parents in general and the students and the families listening to us today, and keeping in mind this particular incident and bullying in general? Is it something that they should be really worried and be anxious about, or this is just another incident that they'll be fixed eventually? Well, I think that we always take any violent incident very seriously, and we are very distressed about this incident. And I want to assure parents and community members and students that we really are committed to making our schools safe and inclusive for all students. And we have been already looking at things that we are going to either continue to do or start doing going forward to really try to address what is happening and what needs to be done. Tracy, thank you very much for your time. Thank you. Thank you for having me. ਇਸ ਹਨ ਟ੍ਰੇਸੀ ਲੌਫਲਰ ਹੋਣੀ, ਜਿਹੜੇ ਕਿ ਮਿਸ਼ਨ ਦੇ ਸਕੂਲ ਟਰਸਟੀ ਨੇ। ਮੈਂ ਛੇਤੀ ਦਿਨ ਅਗਰ ਤੁਸੀਂ ਕਾਲ ਕਰਦੇ ਹੋ, ਇੱਕ ਦੋ ਕਾਲਸ ਲਵਾਂਗਾ ਇਹ ਜਾਣਨ ਲਈ ਕਿ ਬੁਲਿੰਗ ਬਾਰੇ ਤੁਸੀਂ ਕੀ ਜਾਣਦੇ ਹੋ। ਜੇਕਰ ਤੁਸੀਂ ਆਪਣੇ ਸਕੂਲ ਵਾਲੇ ਦਿਨਾਂ 'ਤੇ ਨਿਗਾਹ ਮਾਰਦੇ ਹੋ ਕਿ ਤੁਸੀਂ ਕਦੇ ਬੁਲੀ ਰਹੇ ਹੋ, ਆਪ ਤੁਸੀਂ ਕਦੇ ਬੁਲੀ ਹੋਏ ਹੋ, ਇਹਦੇ ਬਾਰੇ ਮੈਂ ਆਪ ਤੋਂ ਫੌਰੀ ਅਗਰ ਤੁਸੀਂ ਕਾਲ ਕਰਦੇ ਹੋ 604 204 0600 ਦੇ ਉੱਤੇ ਜਾਣਨਾ ਚਾਹਣਾ। ਔਰ ਬੁਲਿੰਗ ਜੇਕਰ ਤੁਸੀਂ ਕੰਸਰਨਡ ਹੋ ਮਿਸ਼ਨ ਵਾਲੀ ਇਸ ਘਟਨਾ ਬਾਰੇ, ਮਿਸ਼ਨ ਤੋਂ ਕੋਈ ਸੱਜਣ ਫੌਰੀ ਫੋਨ ਕਰਨਾ ਚਾਹੁੰਦਾ ਹੋਵੇ 6042040600, ਕਿਉਂਕਿ ਮੈਂ ਬਹੁਤੀਆਂ ਕਾਲਸ ਨਹੀਂ ਲੈ ਸਕਣੀਆਂ, 2 ਕਾਲਸ ਜਾਂ 3 ਕਾਲਸ ਸ਼ਾਇਦ ਛੇਤੀ ਦੇਣੇ ਅਗਰ ਕਾਲ ਕਰਨਾ ਚਾਹੋ ਤਾਂ ਮੈਂ ਸੁਣ ਸਕਦਾ। ਜਿੱਥੋਂ ਆਪਾਂ ਆਏ ਹਾਂ ਬੇਸਿਕਲੀ ਵੇਖਿਆ ਜਾਵੇ ਤਾਂ ਉੱਥੇ ਬੁਲਿੰਗ ਦਾ ਮਾਇਨਾ ਥੋੜ੍ਹਾ ਜਿਹਾ ਵੱਖਰਾ ਹੋਇਆ ਕਰਦਾ ਸੀ। ਰੈਗਿੰਗ ਦਾ ਇੱਕ ਲਫ਼ਜ਼ ਵਰਤਿਆ ਜਾਂਦਾ ਸੀਗਾ ਸਕੂਲਾਂ ਕਾਲਜਾਂ 'ਚ, ਖਾਸ ਕਰਕੇ ਪ੍ਰੋਫੈਸ਼ਨਲ ਕਾਲਜਾਂ ਦੇ ਵਿੱਚ, ਜਿਹੜਾ ਇੱਕ ਨੇਮ ਸੀਗਾ। ਰੈਗਿੰਗ ਦੇ ਉੱਤੇ ਬਹੁਤ ਸਾਰੀਆਂ ਪਾਬੰਦੀਆਂ ਨੇ। ਰੈਗਿੰਗ ਦੀ ਵੀ ਇੱਕ ਹੱਦ ਹੈ। ਥੋੜ੍ਹਾ ਬਹੁਤਾ ਇੰਟਰੈਕਟਿਵ ਜਿਹੜਾ ਕੋਈ ਜਾਣ ਪਛਾਣ ਦੇ ਆਦਾਨ ਪ੍ਰਦਾਨ ਦੀ ਮਨਸ਼ਾ ਦੇ ਨਾਲ ਅਗਰ ਐਸਾ ਹੁੰਦਾ ਤਾਂ ਬਹੁਤ ਵਧੀਆ ਗੱਲ ਹੈ, ਪਰ ਅਗਰ ਰੈਗਿੰਗ ਜਿਹੜੀ ਹੈ ਉਹ ਇੱਕ ਬਿਮਾਰੀ ਬਣ ਜੇ ਤਾਂ ਉਹਨੂੰ ਰੋਕਣਾ ਪੈਂਦਾ। ਗੌਂਡਰਪੁਣਾ ਹੈਗਾ, ਧੌਂਸ ਹੈਗੀ ਹੈ, ਤੁਸੀਂ ਆਊਟਸਮਾਰਟ ਕਰ ਰਹੇ ਹੋ, 1-on-1 ਕਰ ਰਹੇ ਹੋ, ਜਾਂ ਗਰੁੱਪ ਦੇ ਵਿੱਚ ਜਾ ਕੇ ਤੁਸੀਂ ਤੰਗ ਪਰੇਸ਼ਾਨ ਕਰ ਰਹੇ ਹੋ ਕਿਸੇ ਵਿਸ਼ੇਸ਼ ਵਿਅਕਤੀ ਵਿਸ਼ੇਸ਼ ਨੂੰ, ਕਿਸੇ ਵਿਦਿਆਰਥੀ ਨੂੰ, ਦੈਟ ਇਜ਼ ਬੁਲਿੰਗ। ਧਾਲੀਵਾਲ ਸਾਹਿਬ ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ। ਇਹ ਬੁਲਿੰਗ ਜਿਹੜੀ ਹੈਗੀ ਸ਼ੁਰੂ ਤੋਂ ਹੈ, ਸਕੂਲਾਂ 'ਚ ਵੀ ਹੈ, ਕਾਲਜਾਂ 'ਚ ਵੀ ਹੈ। ਮੈਂ ਆਰਮੀ ਸੀ, ਉੱਥੇ ਆਰਮੀ 'ਚ ਵੀ ਜਲੂਸ ਕੱਢਦੇ ਸੀ
ਨਵੇਂ ਆਏ ਲੈਫਟੀਨੈਂਟ ਦਾ। ਇਸ ਕਰਕੇ ਇਹਨੂੰ ਜੇ ਬੰਦ, ਹੁਣ ਤਾਂ ਆਰਮੀ 'ਚ ਤਾਂ ਬੰਦ ਹੋ ਗਈ ਆਲਮੋਸਟ। ਮੁੰਡੇ ਬਹੁਤ ਸਮਾਰਟ ਆਉਂਦੇ ਆ, ਉਹ ਸੁਣਦੇ ਹੀ ਨਹੀਂ। ਉਹ ਕਹਿੰਦੇ ਉਹਦਾ ਜਦੋਂ ਸਿਰ ਮੁੰਦੇ ਉਹ ਕਹਿੰਦਾ ਮੇਰਾ ਪਿਓ ਮਰ ਗਿਆ। ਕਹਿੰਦਾ ਮੈਂ ਕਾਹਦਾ ਸਿਰ ਮਨਾ। ਕਦੇ ਹੋਰ ਕੁਛ ਕਰਦੇ ਆ, ਜਾਂ ਉਹਨੂੰ ਕੋਟਗਾਰਡ ਬੰਦ ਕਰਦੇ, ਇਹੋ ਜਿਹੀਆਂ ਗੱਲਾਂ ਕਰਦੇ ਸੀਗੇ। ਹੁਣ ਪਤਾ ਨਹੀਂ, ਮੈਨੂੰ ਚਿਰ ਹੋ ਗਿਆ ਆਰਮੀ ਛੱਡੇ। ਸਕੂਲਾਂ 'ਚ ਵੀ ਹੈਗੀ ਹੈ, ਕਾਲਜਾਂ 'ਚ ਵੀ ਹੈਗੀ ਹੈ, ਹੋਸਟਲਾਂ 'ਚ ਵੀ ਹੈਗੀ ਹੈ। ਪਰ ਇਹਨੂੰ ਬੰਦ ਕੀਤਾ ਜਾ ਸਕਦਾ ਹੈ ਵਿਦ ਜ਼ੀਰੋ ਟੋਲਰੈਂਸ, ਕਿ ਜੇ ਕੋਈ ਬੰਦਾ ਕਰਦਾ ਹੈ ਹੀ ਸ਼ੁੱਡ ਬੀ ਥਰੋਨ ਆਊਟ ਫਰੋਮ ਦਾ ਇੰਸਟੀਟਿਊਸ਼ਨ। ਕੋਈ ਉਹਦੇ ਨਾਲ ਰਹਿਮ ਜਾਂ ਕੋਈ ਚਾਂਸ, ਸੈਕੰਡ ਚਾਂਸ ਹੋਣਾ ਹੀ ਨਹੀਂ ਚਾਹੀਦਾ ਉਸ ਬੰਦੇ ਵਾਸਤੇ। ਮਿਹਰਬਾਨੀ ਤਾਲੀਆ ਸਾਹਿਬ, ਸ਼ੁਕਰੀਆ। ਅਗਲੇ ਸਾਡੇ ਕਾਲਰ ਨੇ ਮਿਸਟਰ ਪੌਲ। ਪੌਲ ਜੀ, ਕੀ ਕਹਿਣਾ ਚਾਹੁੰਦੇ ਹੋ? ਹੈਲੋ ਪੌਲ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ, ਮਿਸ਼ਨ ਦਾ ਬੋਲ ਰਿਹਾ ਮੈਂ। ਹਾਂਜੀ, ਦੱਸੋ ਸਾਨੂੰ ਜਿਹੜੀ ਸਕੂਲ 'ਚ ਵਾਪਰੀ ਘਟਨਾ ਬਾਰੇ, ਆਸੇ-ਪਾਸੇ ਤੁਹਾਡੇ ਸ਼ਹਿਰ ਦੇ ਵਿੱਚ ਤੇ ਮਾਪੇ ਕੀ ਸੋਚ ਰਹੇ ਨੇ? ਮਾਪੇ ਤਾਂ ਇਹੀ ਸੋਚ ਰਹੇ ਵੀ ਬਹੁਤ ਗਲਤ ਕੰਮ ਹੋਇਆ ਇਹ। ਤੇ ਜਿਹੜੀਆਂ 2 ਕੁੜੀਆਂ ਨੇ ਜਿਹੜੀਆਂ ਇਹਨਾਂ ਨੇ ਅਰੈਸਟ ਕੀਤੀਆਂ ਨੇ, ਉਹ 2 ਕੁੜੀਆਂ ਨੂੰ ਚਾਰਜ ਲੱਗ ਗਏ ਦੋਨਾਂ ਨੂੰ, ਤੇ ਦੋਨਾਂ ਨੂੰ ਛੱਡ ਦਿੱਤਾ। ਤੇ ਉਹ ਤੋਂ ਬਾਅਦ ਹੁਣ ਨਾ ਦੋਨੇ ਕੁੜੀਆਂ ਨਾ ਉਹ ਸਕੂਲ 'ਚ ਦੁਬਾਰਾ ਜਾ ਸਕਦੀਆਂ ਨੇ। ਤੇ ਤੁਹਾਡਾ ਪੌਲ, ਤੁਹਾਡਾ ਆਪਣਾ ਨਿਆਣਾ ਕੋਈ ਸਕੂਲਾਂ 'ਚ ਜਾਣ ਵਾਲਾ ਹੈਗਾ ਉਮਰ ਦੀ, ਇਸ ਉਮਰ ਦਾ ਹੈਗਾ? ਮੇਰੇ ਕਜ਼ਨ ਹੈ ਜੀ, ਮੇਰਾ ਛੋਟਾ ਕਜ਼ਨ ਹੈ। ਤੇ ਉਹ ਵੀ ਕਹਿੰਦੇ ਨਹੀਂ ਵੀ ਬਹੁਤ ਉਹ ਹੈ, ਗਲਤ ਕੰਮ ਕੀਤਾ ਇਹਨਾਂ ਨੇ ਜੀ। ਮਿਹਰਬਾਨੀ। ਸੋ ਇਹਦੇ ਬਹੁਤ ਸਾਰੇ ਨਾਂ ਨੇ। ਰੈਗਿੰਗ ਤਾਂ ਆਪਣੇ ਵਾਲੇ ਪਾਸੇ ਉੱਥੇ ਕਹਿੰਦੇ ਸੀਗੇ, ਆਂਦੇ ਸੀਗੇ ਕਿ ਰੈਗਿੰਗ ਤਾਂ ਚੰਗੇ ਨੂੰ ਹੁੰਦੀ ਹੈ। ਇਹ ਤਾਂ ਇਸ ਕਰਕੇ ਹੁੰਦੀ ਹੈ ਕਿ ਤੁਸੀਂ ਆਪਸ ਵਿੱਚ ਥੋੜ੍ਹਾ ਤਾਰਫ ਹੋ ਜਾਏ, ਥੋੜ੍ਹਾ ਜਿਹਾ ਖੁੱਲ੍ਹ ਜਾਓ ਤੁਸੀਂ ਆਪਸ ਦੇ ਵਿੱਚ, ਕਿਉਂਕਿ ਜਿਹੜੇ ਜੂਨੀਅਰ ਸਟੂਡੈਂਟਸ ਨੇ ਉਹਨਾਂ ਦੇ ਸੀਨੀਅਰਸ ਨਾਲ ਕੰਮ ਪੈਂਦੇ ਰਹਿੰਦੇ ਨੇ। ਤੁਸੀਂ ਉਹਨਾਂ ਨਾਲ ਤਾਂ ਹੀ ਖੁੱਲੋਗੇ ਜੇਕਰ ਥੋੜ੍ਹਾ ਬਹੁਤਾ ਇਸ ਕਿਸਮ ਦੀ ਕੋਈ ਉੱਠਕ ਬੈਠਕ ਕਰੋਗੇ। ਪਰ ਮੈਨੂੰ ਪਤਾ ਹੈ ਕਿ ਰੈਗਿੰਗ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਘਟਨਾਵਾਂ ਦੇ ਵਿੱਚ ਬਹੁਤ ਮਨਹੂਸ ਖਬਰਾਂ ਵੀ ਸਾਹਮਣੇ ਆਈਆਂ ਨੇ ਕਿ ਕਈ ਵਾਰ ਵਿਦਿਆਰਥੀਆਂ ਨੂੰ ਔਖੇ ਹੋ ਕੇ ਉਹਨਾਂ ਨੇ ਆਪਣੀ ਜਾਨ ਤੱਕ ਵੀ ਲੈ ਲਈ ਹੈ, ਕਿਉਂਕਿ ਰੈਗਿੰਗ ਤੋਂ ਲੋਕੀ ਡਰਦੇ ਸਨ ਔਰ ਰੈਗਿੰਗ ਦੀ ਕੋਈ ਲਿਮਿਟ ਸੀ ਨਹੀਂ ਰਹਿੰਦੀ। ਇਹਦਾ ਬਹੁਤ ਚਰਚਾ ਹੁੰਦੀ ਰਹੀ ਹੈ। ਇੱਥੇ ਇਹਨੂੰ ਫੀਅਰ ਅਬਿਊਜ਼ ਵੀ ਕਹਿ ਦਿੰਦੇ ਆ, ਇਹਨੂੰ ਗੌਂਡਰਪੁਣਾ। ਮੈਂ ਸਮਝਦਾ ਕਿ ਪੰਜਾਬੀ 'ਚ ਜੇ ਕਹਿਣਾ ਹੋਵੇ ਤਾਂ ਗੌਂਡਰਪੁਣਾ ਹੈ, ਧੌਂਸਪੁਣਾ ਹੈਗਾ, ਮਸਖਰਾਪਨ, ਔਰ ਆਪਣੇ ਮਨ ਪਰਚਾਵੇ ਦੀ ਖਾਤਰ ਤੁਸੀਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਤੰਗ ਪਰੇਸ਼ਾਨ ਕਰਦੇ ਹੋ। ਉਸ ਵਿਦਿਆਰਥੀ ਦੀ ਜਾਂ ਉਸ ਨੂੰ ਜਿਸ ਨੂੰ ਤੁਸੀਂ ਬੁਲੀ ਕਰ ਰਹੇ ਹੋ ਉਹਦੀ ਮਾਨਸਿਕ ਸਿਹਤ 'ਤੇ ਬੁਰਾ ਅਸਰ ਪੈ ਸਕਦਾ ਹੈ। ਇਹ ਜਿਹੜੀ ਘਟਨਾ ਮੈਂ ਦੱਸਦਾ ਤੁਹਾਨੂੰ ਕਾਫੀ ਸੁਰਖੀਆਂ ਦੇ ਵਿੱਚ ਹੈ ਔਰ ਚਰਚਾ ਖਾਸੀ ਹੋ ਰਹੀ ਹੈ ਕਿ ਮਿਸ਼ਨ ਦੇ ਆਸ-ਪਾਸ ਦਾ ਭਾਈਚਾਰਾ, ਵਿਸ਼ੇਸ਼ ਕਰਕੇ ਜਿਨ੍ਹਾਂ ਦੇ ਮਾਪਿਆਂ ਦੇ ਨਿਆਣੇ ਜਿਹੜੇ ਸਕੂਲਾਂ ਜਾਂਦੇ ਨੇ, ਉਹ ਬਹੁਤ ਪਰੇਸ਼ਾਨ ਨੇ ਅਤੇ ਗੁੱਸੇ 'ਚ ਨੇ ਅਤੇ ਚਾਹੁੰਦੇ ਨੇ ਕਿ ਫੌਰੀ ਇਸ ਘਟਨਾ ਦੀ ਤਹਿ ਤੱਕ ਜਾਇਆ ਜਾਵੇ ਅਤੇ ਜੇਕਰ ਜੋ ਕੁਝ ਕੀਤਾ ਜਾਣਾ ਬਣਦਾ ਸਕੂਲਾਂ ਦੇ ਕੈਂਪਸ ਦੇ ਵਿੱਚ, ਖਾਸ ਕਰਕੇ ਜੇਕਰ ਪੁਰਾਣੀਆਂ ਜਿਹੜੇ ਪ੍ਰੋਟੋਕਾਲ ਵਗੈਰਾ ਚੱਲ ਰਹੇ ਨੇ ਉਹਨਾਂ ਨੂੰ ਵੀ ਰਿਵਿਊ ਜਾਂ ਰੀਵਿਜ਼ਿਟ ਕੀਤੇ ਜਾਣ ਦੀ ਲੋੜ ਹੈ। ਜਿੱਥੇ ਕੁਝ ਕਰਨਾ ਬਣਦਾ ਹੈ ਉੱਥੇ ਕੀਤਾ ਜਾਣ ਦੀ ਲੋੜ ਹੈ। ਅਜੇ ਮੈਂ ਇਸ ਮੁੱਦੇ 'ਤੇ ਹੋਰ ਕਾਲਸ ਨਹੀਂ ਲਵਾਂਗਾ। ਫਿਲਹਾਲ ਮੈਂ 2 ਕਾਲਾਂ ਲਈਆਂ ਨੇ, ਲੇਕਿਨ ਅਗਰ ਤੁਸੀਂ ਅਟਕ ਕੇ, ਮੈਂ ਦੁਬਾਰਾ ਦੱਸਦਾ, ਅਗਰ ਇਸ ਮੁੱਦੇ 'ਤੇ ਤੁਸੀਂ ਆਪਣਾ ਨਿੱਜੀ ਤਜਰਬਾ ਸਾਂਝਾ ਕਰਨਾ ਚਾਹੋ ਤਾਂ ਅਜੇ ਠਹਿਰ ਕੇ, ਜਦੋਂ ਮੈਂ ਆਖਿਆ ਉਦੋਂ ਫੋਨ ਕਰਿਓ।